सब्सक्राइब करो चढ़दिकला टाइम टीवी नू ते लेटेस्ट अपडेट पाउन ले प्रेस करो बेल आइकन। सत श्री अकाल जी, चढ़दी कला टाइम टीवी वेख रहे सारे दर्शकों का प्रोग्राम चर्चा दे विच स्वागत है। जिवें कि तुसी जानते हो कि पंजाब दे विच आए दिन ही कोई ना कोई खबर ऐसी जरूर आ जाती है जिदे विच आवारा पशु सड़क हादसों का कारण बन जाते हैं। इन हादसों विच अनेक ही कीमती जाना जांदियां ने, परिवार वालों नूं पिछे किन्ना दुखां दा पहाड़ उन्हां ते डिगदा है इसका अंदाजा असीं नहीं ला सकते। बहुत वारी लोग प्रदर्शन भी करते हैं कि इहो जिहे जो सड़क हादसे है रुकने चाहिए ने, आवारा पशुआं ते कोई कार्रवाई होनी चाहिए है, खुले आम सड़कों ते आवारा पशु नहीं तुरने फिरने चाहिए, पर फिर हालात आम वर्गे हो जाते हैं। लगता है कि असीं भी आदि हो चुके हैं। जिन्ना चिर यह दुर्घटना साडे नेड़े साडे अपणिआं नाल नहीं वापरदी उन्हां चिर शायद कोई सरकार जां आम लोग भी इहदे प्रति ज्यादा गंभीर नजर नहीं आ रहे। जिवें असीं ताज़ा घटना की गल करिए तां अबोहर दे कोल इक फौजी एंबूलेंस जो हादसे का शिकार हुई, आवारा पशु के कारण हादसा होया। इस हादसे दे विच तीन फौजियों नूं अपनी जान गवाउणी पई। किन्ना दर्दनाक दृश्य होगा जदों कि एक तो फौजी हुंदा सरहद ते जाके लड़दा है, देश की खातर अपनी कुरबानी दिंदा है, तो सारे सोचते हैं कि चलो दुश्मन का टाकरा करते हुए जान चली गई, पर अब फौजियों की जान किस तरह गई आवारा पशुओं के करके। सो सरकारां नूं गंभीर होने की लोड़ है। इस विषय से अज असीं चर्चा करांगे कि इस मसले का हल की है, आखिर क्यों आवारा पशु जिहड़े ने उह कातल बन रहे ने। इस विषय से अज असीं चर्चा करांगे। साडे नाल स्टूडियो विच मौजूद ने दर्शन सिंह जी, दर्शक संपादक रोजाना चढ़दी कला, ते एडवोकेट सुरिंदर सिंह जी जिहड़े कि राजनीतिक बुलारे भी ने, ते समय समय से प्रोग्राम चर्चा के राही आप दर्शकों के नाल सांझ पाउंदे रहिंदे ने। आप दोनों का स्वागत है जी प्रोग्राम चर्चा के विच। दर्शन जी, मसला काफ़ी गंभीर है, पर साडियां सरकारां क्यों नहीं गंभीर हो रही हैं, कोई ठोस कदम क्यों नहीं चुके जा रहे? मनदीप जी, जिहड़ा ये हादसा वापरिया ये बहुत ही दर्दनाक हादसा है जिहदे विच साडे सरहदां ते जिहड़े साडी जान दे राखी करदे ने ओह जवान मारे गए ने। मरण का कारण यह आवारा पशु है। आवारा पशु जिहड़ा हैगा साडी धारणा बनी हुई है कि यह साडी गऊ माता है, इस नूं असी जिहड़ा हैगा कोई भी मतलब इहनां ते असी गलत काम नहीं कर सकते जिहड़ा हैगा। तो यह आवारा पशु जिहड़े पिंडां दे विच शहरां दे विच असी लगातार देखते हैं, घूमते फिरते रहते हैं, तो पर यह हादसों का कारण बनते हैं। एक अनुमान के अनुसार जिहड़ा हैगा पंजाब दे विच 1.1 लाख आवारा पशु फिर रहे हैं, तो इन पशुओं के कारण जिहड़ी गिनती साढ़े सामने आई है 2018 दे विच 370 लोग इन हादसों के मारे गए। तो जिहड़ा हैगा ये तो सिर्फ वो मतलब गिनती है जिहड़ी साढ़े कोल सामने आई है, सामने आ जाती है। जिहड़े कुछ अजिहियां गिणतियां भी हैगियां ने जिहड़ियां सानूं पता नहीं लगदियां है, इन्हां आवारा पशुआं दे मारन करके लोग जख्मी हो जांदे ने, ते होर भी बहुत कुछ जिहड़ा वापरदा है। इन्हां आवारा पशुआं दे कारण लोकां दा जिन्ना उजाड़ा हुंदा है, जदों खेतां दे विच इह आवारा पशु घूमदे फिरदे रहिंदे ने, जिहड़े किसानां दी फसलां नूं खराब करदे ने, शहरां दे विच बाज़ारां दे विच घूमदे ने, आपस दे विच भिड़ जांदे ने, उस समय जिहड़ा हैगा बाज़ार दे विच इन्ना ज़्यादा मतलब हो जांदा है, नुकसान हुंदा है। तो इस गल करके जिहड़ा है पंजाब सरकार इस दे उत्ते सैस लाया होया है, तो इस सब दे लई असीं कह सकदे हां कि पंजाब सरकार जिम्मेवार है। तो सैस दे विच एक अनुमान अनुसार भी 35 तो 40 करोड़ रुपया हर साल सरकार नूं मिलदा है, तो सरकार की जिम्मेवारी बनती है कि जिहड़े आवारा पशु हैगे आ उन्हां नूं संभालण दी, ओह जिवें गऊशालावां ने उन्हां दे विच रखण। गऊशाला वाले भी इस पशुआं दे विच नस्ली वितकरा करदे आ, उन्हां दा कहना है कि जिहड़ी देसी गऊ है वह तां गऊ माता है, जिहड़े वलायती गऊ है वह पशु है, तो वह जिहड़े पशु जो फंडर हो जाते हैं जां दुध नहीं दिंदियां हैगियां गावां जां जिहड़े उन्हां दे ढट्ठे ने वह बाज़ारां दे विच घूमदे रहिंदे ने, तो यही जिहड़े हादसों का कारण बनते हैं। इस जे सब तो इस संबंध में बहुत सारे लोगों ने एजीटेशन भी की, मानसा के हुई, फिरोजपुर के हुई ने, भी इन आवारा पशुओं की संभाल करनी चाहिए है। प्रॉब्लम तो यह है जी, एजीटेशन हो जाती है, प्रदर्शन हो जाते हैं, एक बार तो लगता है कि लोग जाग गए, पर कोई बाद उपा भी नहीं होंगे, तो लोग भी फिर आम वगू घर आम वर्गे हो जाते हैं, पर सरकार इस संबंध में गंभीर होना चाहिए है। कई मामलों के पशुओं के मारन करके अदालतों तक चले गए, फिर सरकार जो है उसका मुआवजा भी देना पड़ा, पर इस दे बावजूद ही सरकार जी है जो गऊ सैस लेंदी है तो उसका मतलब मतलब जिम्मेवारी बनती है, जिम्मेवारी बनती है, खर्चा ले रहे हो। हाँ जी, अभी आवारा पशुओं को संभालेंगे, पर
ਇਸ ਦੇ ਬਾਵਜੂਦ ਸਰਕਾਰ ਕੋਈ ਬੰਦੋਬਸਤ ਨਹੀਂ ਕਰ ਰਹੀ ਅਤੇ ਇਹ ਜਿਹੜਾ ਹੈਗਾ ਰੁਝਾਨ ਲਗਾਤਾਰ ਵੱਧਦਾ ਜਾ ਰਿਹਾ ਅਤੇ ਲੋਕਾਂ ਦਾ ਨੁਕਸਾਨ ਹੁੰਦਾ ਜਾ ਰਿਹਾ। ਦੇਖੋ ਉਹ ਜਿਹਨੂੰ ਅਸੀਂ ਗਊ ਮਾਤਾ ਸਮਝਦੇ ਹਾਂ ਜਾਂ ਮਤਲਬ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਵਿੱਚ ਜਦੋਂ ਲੋਕ ਮਾਰੇ ਜਾਂਦੇ ਆ ਉਹਨਾਂ ਕਈ ਬੱਚਿਆਂ ਦੇ ਪਿਓ ਚਲੇ ਜਾਂਦੇ ਆ ਅਤੇ ਉਹ ਜਿਹੜੇ ਬੱਚਿਆਂ ਨੂੰ ਉਹਨਾਂ ਨੂੰ ਸੰਭਾਲਣਾ ਹੁੰਦਾ, ਦੇਖੋ ਕਿੱਡੀ ਮਤਲਬ ਇਹ ਬਹੁਤ ਗੰਭੀਰ ਸਮੱਸਿਆ। ਇਸ ਦੇ ਉੱਤੇ ਕੋਈ ਨਾ ਕੋਈ ਮਤਲਬ ਗੰਭੀਰਤਾ ਨਾਲ ਲੈਣਾ ਚਾਹੀਦਾ ਅਤੇ ਇਸ ਸੰਬੰਧ ਵਿੱਚ ਅਦਾਲਤ ਨੂੰ ਵੀ ਦਖਲਅੰਦਾਜ਼ੀ ਕਰਨੀ ਚਾਹੀਦੀ। ਬਿਲਕੁਲ ਜੀ, ਮਨੁੱਖੀ ਜਾਨ ਦੀ ਜਿਹੜੀ ਕੀਮਤ ਹੈ ਉਹ ਸਮਝੀ ਨਹੀਂ ਜਾ ਰਹੀ ਮੇਰੇ ਖਿਆਲ ਵਿੱਚ, ਇਹਨੂੰ ਮਨੁੱਖੀ ਜਾਨ ਦੀ ਕੀਮਤ ਨੂੰ ਹੁਣ ਗੋਲਿਆ ਕੀਤਾ ਜਾ ਰਿਹਾ। ਹਾਂਜੀ, ਐਡਵੋਕੇਟ ਸੁੰਦਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਜਿੱਥੋਂ ਤੱਕ ਗੱਲ ਆ ਇਹਨਾਂ ਦੀ ਕਿ ਗਊਸ਼ਾਲਾ ਦੇ ਵਿੱਚ ਇਹਨਾਂ ਨੂੰ ਲਿਜਾਣਾ ਚਾਹੀਦਾ, ਪਹਿਲੀ ਗੱਲ ਤਾਂ ਜਿਹੜੀ ਆ ਗਊਸ਼ਾਲਾ ਖੁੱਲੀਆਂ ਵੀ ਹੋਈਆਂ ਉਹ ਵੀ ਇੱਕ ਬਿਜ਼ਨਸ ਦਾ ਰੂਪ ਜਿਹੜਾ ਉਹ ਧਾਰਨ ਕਰ ਚੁੱਕੀਆਂ। ਉਸ ਤੋਂ ਬਾਅਦ ਰਹੀ ਗੱਲ ਗਊ ਸੈੱਸ ਦੀ, ਗਊ ਸੈੱਸ ਲਿਆ ਜਾਂਦਾ ਉਹ ਕਿੰਨੇ ਕਰੋੜਾਂ 'ਚ ਜਾਂਦਾ ਉਹਦਾ ਕੋਈ ਅੰਦਾਜ਼ਾ ਨਹੀਂ ਜੀ। ਤੁਸੀਂ ਗਊ ਸੈੱਸ ਲੈਂਦੇ ਹੋ ਤਾਂ ਫਿਰ ਤੁਹਾਡੀ ਇੱਕ ਰਿਸਪੋਂਸੀਬਿਲਟੀ ਬਣਦੀ ਹੈ ਕਿ ਤੁਸੀਂ ਇਹਨਾਂ ਨੂੰ ਸੰਭਾਲੋ। ਉਹਦਾ ਸਰਕਾਰਾਂ ਨੇ ਕੋਈ ਠੋਸ ਨਿਰਣਾ ਨਹੀਂ ਲਿਆ। ਪਹਿਲਾਂ ਇਹ ਨਿਰਣਾ ਲਿਆ ਸੀ ਕਿ ਹਰ ਇੱਕ ਡਿਵੀਜ਼ਨ ਲੈਵਲ ਦੇ ਉੱਤੇ 50-50 ਏਕੜ ਜਾਂ 100-100 ਏਕੜ ਜਿਹੜੀ ਸ਼ਾਮਲੜ ਜ਼ਮੀਨ ਸੀ ਉਹ ਲੈ ਕੇ ਉਹਦੀ ਬਾਉਂਡਰੀ ਵੱਲ ਕਰਕੇ ਉੱਥੇ ਇਹਨਾਂ ਨੂੰ ਜਿੰਨੇ ਵੀ ਸੀ ਇਹਨਾਂ ਨੂੰ ਰੱਖਿਆ ਜਾਂਦਾ, ਪਰ ਬਦਕਿਸਮਤੀ ਉਹ ਕੁਛ ਨਹੀਂ ਹੋਇਆ, ਕੇਵਲ ਤਾਂ ਕੇਵਲ ਗਊ ਸੈੱਸ ਜਿਹੜਾ ਉਹ ਇਕੱਠਾ ਕੀਤਾ ਗਿਆ। ਹੁਣ ਗੱਲ ਤਾਂ ਇਹ ਹੈ ਕਿ ਇਹ ਪ੍ਰੋਬਲਮਾਂ ਆਈਆਂ ਕਿਉਂ? ਪਹਿਲਾਂ ਇਹ ਹਾਲਾਤ ਸੀ ਕਿ ਇਹਨਾਂ ਨੂੰ ਜਿੰਨੀਆਂ ਵੀ ਦੁਧਾਰੂ ਪਸ਼ੂ ਸੀ ਉਹਨਾਂ ਨੂੰ ਛੱਡ ਕੇ ਬਾਕੀ ਜਿਹੜੇ ਸਾਰੇ ਸੀਗੇ ਉਹਨਾਂ ਨੂੰ ਲੈ ਜਾਂਦਾ ਸੀ ਸਲਾਟਰ ਹਾਊਸ ਦੇ ਵਿੱਚ ਅਤੇ ਉਹ ਬੀਫ ਦੇ ਤੌਰ 'ਤੇ ਉਹਨਾਂ ਨੂੰ ਯੂਜ਼ ਕੀਤਾ ਜਾਂਦਾ ਸੀ। ਲੇਕਿਨ ਸਮਾਂ ਇਹੋ ਜਿਹਾ ਆ ਗਿਆ ਕਿ ਉਹਦੇ 'ਤੇ ਬੈਨ ਲੱਗ ਗਿਆ। ਜਦੋਂ ਬੈਨ ਲੱਗ ਗਿਆ ਤਾਂ ਫਿਰ ਕਿਸਾਨ ਜਿਹੜਾ ਸੀ ਉਹ ਮਜਬੂਰ ਹੋ ਗਿਆ, ਉਹ ਡੈਰੀ ਫਾਰਮ ਵਾਲੇ ਮਜਬੂਰ ਹੋ ਗਏ। ਜਿਹੜਾ ਦੁਧਾਰੂ ਪਸ਼ੂ ਨਹੀਂ ਹੈ ਉਹ ਉਹਦਾ ਖਰਚਾ ਨਹੀਂ ਚੱਕ ਸਕਦੇ, ਉਹਨਾਂ ਦੀ ਆਪਣੀ ਮਜਬੂਰੀ ਹੋ ਗਈ ਤਾਂ ਉਹਨਾਂ ਨੇ ਫਿਰ ਸੜਕਾਂ 'ਤੇ ਖੁੱਲ੍ਹੇ ਛੱਡ ਦਿੱਤੇ। ਹੁਣ ਇਕੱਲੀ ਇਹ ਸੜਕ ਦੀ ਗੱਲ ਨਹੀਂ, ਸ਼ਹਿਰ ਦਾ ਕਿਹੜਾ ਕੋਨਾ ਜਿਹਦੇ ਉੱਪਰ ਤੁਹਾਨੂੰ 10-20 ਜਿਹੜਾ ਮੋੜ ਆ ਉਹਦੇ ਉੱਤੇ ਬੈਠੇ ਨਹੀਂ ਮਿਲਦੇ। ਤੁਸੀਂ ਬਾਜ਼ਾਰ 'ਚ ਚਲੇ ਜਾਓ, ਬਾਜ਼ਾਰਾਂ ਦੀ ਹਾਲਤ ਆ, ਕਲੋਨੀਆਂ 'ਚ ਚਲੇ ਜਾਓ ਉਹਨਾਂ ਦੀ ਹਾਲਤ ਆ, ਤੁਸੀਂ ਪਿੰਡਾਂ 'ਚ ਚਲੇ ਜਾਓ ਪਿੰਡਾਂ ਦੇ ਵਿੱਚ ਝੁੰਡ ਬਣਾ ਕੇ ਜਿਹੜੇ ਆ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਇਹ ਜਾਨਵਰ ਜਿਹੜੇ ਬੈਠੇ ਨੇ। ਜਿੱਥੋਂ ਤੱਕ ਕਿਸਾਨ ਜਿਹੜੇ ਨੇ ਉਹ ਪੂਰੀ ਪੂਰੀ ਰਾਤ ਜਾ ਕੇ ਆਪਣੀ ਫਸਲ ਦੀ ਜਿਹੜੀ ਉਹ ਰਾਖੀ ਕਰਦੇ ਆ ਕਿ ਪੂਰੀ ਰਾਤ ਦੇ ਵਿੱਚ ਉਹਨਾਂ ਦੀ ਫਸਲ ਜਿਹੜੀ ਆ ਉਹ ਉਜਾੜ ਦਿੰਦੇ ਆ। ਹੁਣ ਕਿਤੇ ਨਾ ਕਿਤੇ ਸਰਕਾਰਾਂ ਦੀ ਨਲਾਇਕੀ ਹੈ, ਖਾਸ ਕਰਕੇ ਭਾਰਤ ਦੇ ਉੱਤੇ ਰਾਜ ਕਰਨ ਵਾਲੀ ਰਾਜਸੀ ਪਾਰਟੀ ਉਹਦੇ ਪਿੱਛੇ ਬੈਠਾ ਉਹਦਾ ਧਾਰਮਿਕ ਵਿੰਗ ਆ ਜਿਨ੍ਹਾਂ ਨੇ ਬੀਫ ਦੀਆਂ ਆਪਣੀਆਂ ਵੱਡੀਆਂ ਵੱਡੀਆਂ ਜਿਹੜੀਆਂ ਉਹ ਇੰਡਸਟਰੀਆਂ ਜਿਹੜੀਆਂ ਉਹ ਤਿਆਰ ਕੀਤੀਆਂ ਹੋਈਆਂ। ਇੱਥੋਂ ਤੱਕ ਗੋਆ ਦੇ ਵਿੱਚ ਸਰਕਾਰ ਅਤੇ ਗੋਆ ਦੇ ਵਿੱਚ ਸਭ ਤੋਂ ਜ਼ਿਆਦਾ ਬੀਫ ਜਿਹੜਾ ਯੂਜ਼ ਹੁੰਦਾ ਕਿਉਂਕਿ NRI ਜਿਹੜਾ ਉਹ ਜ਼ਿਆਦਾ ਗੋਆ ਦੇ ਵਿੱਚ ਆਉਂਦਾ, ਉੱਥੇ ਕੋਈ ਬੈਨ ਨਹੀਂ ਹੈ। ਬੀਫ ਦੀਆਂ ਫੈਕਟਰੀਆਂ ਆਪਣੀਆਂ ਲਾ ਸਕਦੇ ਹੋ ਪਰ ਇੱਥੇ ਗਊ ਮਾਤਾ ਦਾ ਨਾਂ ਦਿੱਤਾ ਜਾਂਦਾ, ਗਊ ਮਾਤਾ ਦਾ ਨਾਂ ਦਿੱਤਾ ਅਤੇ ਕਿਹੋ ਜਿਹੀ ਉਹਦੀ ਔਲਾਦ ਹੋਏਗੀ ਕਿ ਜਿਹੜੀ ਮਾਤਾ ਦੀ ਵੀ ਰਾਖੀ ਨਹੀਂ ਕਰ ਸਕਦੀ? ਮੈਂ ਕਹਿੰਦਾ ਇਹੋ ਜਿਹਾ ਇਨਸਾਨ ਉਹਨੂੰ ਮਾਤਾ ਕਹਿਣ ਦਾ ਵੀ ਲਾਇਕ ਨਹੀਂ ਹੈ ਅਤੇ ਉਹਦਾ ਪੁੱਤ ਬਣਨ ਦਾ ਵੀ ਲਾਇਕ ਨਹੀਂ ਹੈ ਕਿ ਜਿਹਨਾਂ ਨੂੰ ਸੜਕਾਂ 'ਤੇ ਰੋਲਿਆ ਜਾ ਰਿਹਾ ਲੇਕਿਨ ਉਹਨੂੰ ਸੰਭਾਲਣ ਦੇ ਲਈ ਕੋਈ ਤਿਆਰ ਨਹੀਂ ਹੈ ਔਰ ਉਹ ਹਾਦਸਿਆਂ ਦਾ ਕਾਰਨ ਬਣਦਾ ਔਰ ਉਹ ਬੇਸ਼ਕੀਮਤੀ ਜਾਨਾਂ ਜਿਹੜੀਆਂ ਉਹ ਚਲੀਆਂ ਜਾਂਦੀਆਂ ਨੇ, ਉਹਨਾਂ ਦਾ ਸ਼ਾਇਦ ਕੋਈ ਵਾਲੀ ਵਾਰਸ ਨਹੀਂ। ਜੋ ਸੜਕਾਂ ਦੀ ਹਾਲਤ ਹੋਈ ਪਈ ਆ, ਤੁਸੀਂ ਇਕੱਲੀ ਲਿੰਕ ਰੋਡਾਂ ਦੀ ਛੱਡੋ, ਨੈਸ਼ਨਲ ਹਾਈਵੇ ਦੀ ਇਹ ਹਾਲਤ ਆ, ਤੁਸੀਂ ਗੱਡੀ ਨੂੰ ਬੜਾ ਸੰਭਲ ਕੇ ਚਲਾਉਣਾ ਪੈਂਦਾ ਕਿ ਇਹ ਨਹੀਂ ਪਤਾ ਰਾਤ ਦੇ ਟਾਈਮ ਕਿਹੜੇ ਬੰਨੇ ਤੋਂ ਕਿਹੜਾ ਜਾਨਵਰ ਜਿਹੜਾ ਉਹਨੇ ਸਾਹਮਣੇ ਆ ਕੇ ਤੁਹਾਡੀ ਗੱਡੀ ਜਿਹੜੀ ਆ ਉਹਨੂੰ ਫੇਟ ਮਾਰ ਦੇਣੀ ਆ ਅਤੇ ਤੁਹਾਨੂੰ ਆਪਣਾ ਆਪ ਤੁਸੀਂ ਬੈਲੈਂਸ ਜਿਹੜਾ ਖੋ ਬੈਠਣਾ ਵਾ। ਮਤਲਬ ਬਾਕੀ ਐਕਸੀਡੈਂਟ ਅਲੱਗ ਨੇ ਲੇਕਿਨ ਜਿਹੜੇ ਇਹ ਐਕਸੀਡੈਂਟ ਹੁੰਦੇ ਨੇ ਇਹ ਉਹਨਾਂ ਤੋਂ ਖਤਰਨਾਕ ਨੇ। ਉਹ ਤਾਂ ਹੋ ਸਕਦਾ ਕਿ ਰਫ ਡਰਾਈਵਿੰਗ ਕਰਕੇ ਹੋ ਗਿਆ ਤਾਂ ਨੁਕਸਾਨ ਹੋ ਗਿਆ, ਲੇਕਿਨ ਇੱਥੇ ਡਰਾਈਵਰ ਦੀ ਗਲਤੀ ਹੁੰਦੀ ਹੈ, ਕਦੀ ਵੀ ਓਵਰ ਸਪੀਡ ਹੁੰਦੀ ਹੈ, ਬਾਕੀ ਹਾਦਸਿਆਂ ਤੁਸੀਂ ਇਸ ਤਰ੍ਹਾਂ ਜਿਹੜਾ ਜਸਟੀਫਾਈ ਕਰ ਲੈਂਦੇ ਹੋ। ਉਹ ਬੜਾ ਕੁਝ ਹੋ ਸਕਦਾ, ਕੋਈ ਨਸ਼ੇ ਦਾ ਨਸ਼ਾ ਕਰਕੇ ਵੀ ਚਲਾ ਸਕਦਾ ਉਹਦੇ ਨਾਲ ਹੋ ਸਕਦਾ, ਗੱਡੀ 'ਚ ਕੋਈ ਫਾਲਟ ਆ ਸਕਦਾ ਤਦ ਐਕਸੀਡੈਂਟ ਹੋ ਸਕਦਾ, ਅਸੀਂ ਉਹਦੇ ਨਾਲ ਸਹਿਮਤ ਹਾਂ। ਲੇਕਿਨ ਗੱਡੀ ਆਪਣੀ ਸਪੀਡ 'ਤੇ ਜਾ ਰਹੀ ਉਹਦੇ ਸਾਹਮਣੇ ਇੱਕਦਮ ਜਾਨਵਰ ਆ ਜਾਵੇ ਅਤੇ ਉਸ ਵੇਲੇ ਇਨਸਾਨ ਕੀ ਕਰੇ, ਉਹ ਕਿਸ ਤਰ੍ਹਾਂ ਆਪਣੀ ਜਾਨ ਬਚਾਵੇ, ਇਹੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਅੱਜ ਖੜੀ ਹੋਈ ਹੋਈ ਹੈ। ਜੀ ਦਰਸ਼ਨ ਜੀ, ਜੇ ਅਸੀਂ ਧਾਰਮਿਕ ਕਨਸੈਪਟ ਨੂੰ ਇੱਕ ਪਾਸੇ ਵੀ ਰੱਖ ਲਈਏ, ਕੋਈ ਜਿਹੜਾ ਇਸ ਨੂੰ ਗਊ ਮਾਤਾ ਸਮਝਦਾ ਜਾਂ ਜੋ ਕੁਛ ਵੀ ਸਮਝਦਾ ਇਸ ਗੱਲ ਨੂੰ ਅਸੀਂ ਇੱਕ ਪਾਸੇ ਰੱਖ ਦਈਏ, ਸਿੱਧੀ ਜੀ ਗੱਲ ਕਰ ਲਈਏ ਕਿ ਗਊ ਸੈੱਸ ਲੱਗ ਰਿਹਾ ਅਤੇ ਫਿਰ ਅਵਾਰਾ ਪਸ਼ੂਆਂ ਦਾ ਹੱਲ ਕਿਉਂ ਨਹੀਂ ਹੋ ਰਿਹਾ? ਬਸ ਤਾਂ ਇਹਦਾ ਜਵਾਬ ਹੀ ਹੈ ਨਹੀਂ ਸਰਕਾਰ ਕੋਲ। ਇਹ ਤਾਂ ਸਰਕਾਰ ਨੂੰ ਪੁੱਛਣਾ ਚਾਹੀਦਾ ਵੀ ਕਿਉਂ ਨਹੀਂ ਹੈ ਉਹਨਾਂ ਕੋਲ ਹੱਲ। ਅਤੇ ਇਹ ਵੀ ਹੈ, ਦੇਖੋ ਮੇਰੀ ਗੱਲ ਸੁਣੋ, ਜਿਹੜੀ ਗਊਸ਼ਾਲਾਵਾਂ ਬਣੀਆਂ ਹੋਈਆਂ ਨੇ ਲੋਕ ਇਹਨਾਂ ਨੂੰ ਦਾਨ ਦਿੰਦੇ ਆ ਬਹੁਤ ਜ਼ਿਆਦਾ, ਚਾਰਾ ਇਹਨਾਂ ਦੇ ਵਿੱਚ ਫਰੀ ਆਉਂਦਾ ਹੈ ਅਤੇ ਕੁਛ ਇਹ ਖਰੀਦੇ ਵੀ ਹੋਣੇ ਆ, ਚਲੋ ਪੈਸਾ ਵੀ ਇਹਨਾਂ ਕੋਲੋਂ ਬਹੁਤ ਜ਼ਿਆਦਾ, ਪ੍ਰਬੰਧਨ 'ਚ ਕਮੀ ਹੈ, ਉਹਨਾਂ ਨੂੰ ਉੱਥੋਂ ਤੱਕ ਪਹੁੰਚਾਉਣ 'ਚ ਕਮੀ ਹੈ ਜਾਂ ਇੰਨੀ ਵੱਡੀ ਮਾਤਰਾ ਵਿੱਚ ਖੁੱਲ੍ਹੇ ਨਹੀਂ ਹੋਈਆਂ ਗਊਸ਼ਾਲਾਵਾਂ? ਗਊਸ਼ਾਲਾਵਾਂ ਤਾਂ ਬਹੁਤ ਹੋਈਆਂ, ਸਿਰਫ ਉਹ ਵੀ ਉਹਨਾਂ ਗਊਆਂ ਨੂੰ ਹੀ ਰੱਖਦੇ ਨੇ ਜਿਹੜੀਆਂ ਗਊਆਂ ਦੁੱਧ ਦਿੰਦੀਆਂ ਨੇ।
ਜਿਹੜੀ ਦਿੰਦੇ ਆ ਨੇ ਉਹਨੂੰ ਰੱਖ ਦਿੰਦੇ ਆ, ਜਿਹੜੀ ਨਹੀਂ ਦਿੰਦੀ ਹੈਗੀ ਉਹਨੂੰ ਨਹੀਂ ਰੱਖਦੇ। ਹਾਂ, ਅਤੇ ਉਸਦੇ ਬਾਅਦ ਮੈਂ ਜਿਵੇਂ ਤੁਹਾਨੂੰ ਮੈਂ ਪਹਿਲਾਂ ਗੱਲ ਕੀਤੀ ਆ, ਉਹ ਵੀ ਨਸਲੀ ਵਿਤਕਰਾ ਉਹਨਾਂ ਵੱਲ ਵੀ ਕੀਤਾ ਜਾਂਦਾ। ਉਹ ਕਹਿੰਦੇ ਆ ਵੀ ਜਿਹੜੀ ਦੇਸੀ ਗਾਂ ਹੈ ਉਹ ਗਾਂ ਹੈ, ਉਹ ਗਊ ਮਾਤਾ, ਜਿਹੜੀ ਦੂਜੀ ਗਾਂ ਹੈ ਉਹ ਮਾਤਾ ਨਹੀਂ ਹੈਗੀ, ਅਤੇ ਇਹ ਵੀ ਬਹੁਤ ਵੱਡਾ ਸਮੱਸਿਆ ਹੈਗੀ। ਦੂਜੀ ਗੱਲ ਇਹ ਹੈ ਕਿ ਜਿਹੜੇ ਗਊ ਰੱਖਿਅਕ ਬਣੇ ਹੋਏ ਨੇ ਅਤੇ ਉਹ ਜੇਕਰ ਕੋਈ ਦੇਖ ਲੈਂਦੇ ਆ ਵੀ ਕੋਈ ਗੱਡੀ ਦੇ ਵਿੱਚ ਗਾਂ ਨੂੰ ਲੈ ਕੇ, ਉਹਨੂੰ ਘੇਰ ਲੈਂਦੇ ਨੇ, ਕੁੱਟਮਾਰ ਕਰਦੇ ਨੇ, ਕਈ ਕਤਲ ਹੋ ਚੁੱਕੇ ਨੇ ਹਿੰਦੁਸਤਾਨ ਦੇ ਵਿੱਚ, ਪਰ ਉਹ ਅਜਿਹਾ ਤਾਂ ਕਰ ਲੈਂਦੇ ਨੇ ਵੀ ਦੇਖੋ ਜੀ ਇਹ ਗਊ ਲੈ ਕੇ ਜਾ ਰਿਹਾ, ਪਰ ਇਹ ਨਹੀਂ ਕਰਦੇ ਹੈਗੇ ਕਿ ਜਿਹੜੀਆਂ ਇਹ ਗਊ ਜਿਹੜੀਆਂ ਅਵਾਰਾ ਫਿਰਦੀਆਂ ਨੇ ਉਹਦੇ ਵਾਸਤੇ ਕੋਈ ਬੰਦੋਬਸਤ ਕੀਤੇ ਜਾਏ, ਉਹਨਾਂ ਵੱਲੋਂ ਇਹ ਕੀਤਾ ਨਹੀਂ ਜਾਂਦਾ ਹੈਗਾ। ਅਤੇ ਇਸ ਗੱਲ ਕਰਕੇ ਇਹ ਲਗਾਤਾਰ ਜਿਹੜਾ ਹੈਗਾ ਬਾਂਦਰਾਂ ਦੀ ਤਰ੍ਹਾਂ ਗਊਆਂ ਵੀ ਵਧੀ ਜਾ ਰਹੀਆਂ ਨੇ, ਜੇ ਜਿਸ ਤਰੀਕੇ ਨਾਲ ਤੁਸੀਂ ਦੇਖੋ ਬੀੜਾਂ ਦੇ ਵਿੱਚ ਬਾਂਦਰ ਵੱਧ ਰਹੇ ਹੋ, ਉਸ ਤਰ੍ਹਾਂ ਗਊਆਂ ਵੱਧ ਰਹੀਆਂ ਨੇ। ਜੇ ਕੋਈ ਮਤਲਬ ਇਹਨਾਂ ਦਾ ਪਹਿਲਾਂ ਜਿਸ ਤਰੀਕੇ ਨਾਲ ਰੋਕ ਟੋਕ ਨਹੀਂ ਨਾ, ਨਾ ਜਿਹੜੇ ਛੱਡ ਕੇ ਜਾਂਦੇ ਨੇ ਸੜਕਾਂ 'ਤੇ ਉਹਨਾਂ 'ਤੇ ਕੋਈ ਕਾਰਵਾਈ ਨਹੀਂ, ਨਾ ਕਿਸੇ ਜੇ ਦੁਰਘਟਨਾ ਹੋ ਜਾਂਦੀ ਹੈ ਉਹਨਾਂ ਨੂੰ ਕੋਈ ਇਨਸਾਫ਼ ਨਹੀਂ ਮਿਲਦਾ, ਤਾਂ ਫਿਰ ਇਹੋ ਜਿਹੀਆਂ ਘਟਨਾਵਾਂ ਤਾਂ ਇਹ ਵੀ ਘਟਨਾਵਾਂ ਬਹੁਤ ਸਾਹਮਣੇ ਆਈਆਂ ਪਿੰਡਾਂ ਦੇ, ਪਿੰਡਾਂ ਦੇ ਵਿੱਚ ਮਤਲਬ ਇਕੱਠੀਆਂ ਕਰਦੇ ਨੇ, ਦੂਜੇ ਪਿੰਡ ਦੇ ਛੱਡਦੇ, ਦੂਜੇ ਪਿੰਡ ਵਾਲੇ ਤੀਜੇ ਪਿੰਡ ਦੇ ਛੱਡ ਦਿੰਦੇ ਆ। ਅਤੇ ਹੁਣ ਪਰ ਇਹ ਹੈ ਵੀ ਜਦੋਂ ਤੱਕ ਸਰਕਾਰ ਨਹੀਂ ਸੁਚੇਤ ਹੁੰਦੀ, ਇਸ ਸੰਬੰਧ ਵਿੱਚ ਕੋਈ ਬੰਦੋਬਸਤ ਨਹੀਂ ਕਰਦੀ ਹੈਗੀ, ਅਤੇ ਉਦੋਂ ਤੱਕ ਇਹ ਘਟਨਾਵਾਂ ਹੁੰਦੀਆਂ ਰਹਿਣਗੀਆਂ। ਜੀ, ਅੱਜ ਅਸੀਂ ਜੋ ਅਵਾਰਾ ਪਸ਼ੂਆਂ ਦੇ ਕਾਰਨ ਸੜਕ ਹਾਦਸੇ ਵਾਪਰਦੇ ਨੇ, ਇਸ ਵਿਸ਼ੇ 'ਤੇ ਵਿਚਾਰ ਕਰ ਰਹੇ ਹਾਂ ਕਿ ਆਖਿਰ ਇਹਨਾਂ ਘਟਨਾਵਾਂ ਦੇ ਲਈ ਜ਼ਿੰਮੇਵਾਰ ਕੌਣ ਹੈ। ਹਾਂਜੀ, ਐਡਵੋਕੇਟ ਸੁੰਦਰ ਸਿੰਘ ਜੀ, ਸਭ ਨੂੰ ਪਤਾ ਹੈ ਕਿ ਹਾਦਸੇ ਹੁੰਦੇ ਨੇ, ਆਏ ਦਿਨ ਖਬਰਾਂ ਆਉਂਦੀਆਂ ਨੇ, ਜੋ ਤੁਸੀਂ ਕਹਿੰਦੇ ਸੀ ਮੁਆਵਜ਼ਾ ਵੀ ਕਿਸੇ ਇੱਕ ਵਿਰਲੇ ਨੂੰ ਸ਼ਾਇਦ ਮੁਆਵਜ਼ਾ ਮਿਲਿਆ ਹੋਵੇ ਹੁਣ ਤੱਕ, ਕੇਸ ਵੀ ਕੀਤਾ ਜਾਂਦਾ ਹੈ, ਕੋਈ ਜ਼ਿਆਦਾ ਉੱਥੇ ਇਨਸਾਫ਼ ਵੀ ਨਹੀਂ ਮਿਲਦਾ। ਇਹ ਸਾਰੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ ਨੇ, ਜਿਹੜੇ ਲੀਡਰ ਨੇ ਉਹਨਾਂ ਦੇ ਹੱਥਾਂ ਵਿੱਚ ਵੀ ਅਖਬਾਰਾਂ ਜਾਂਦੀਆਂ ਨੇ, ਉਹ ਟੀ ਵੀ ਚੈਨਲ ਵੀ ਦੇਖਦੇ ਨੇ, ਉਹਨਾਂ ਤੱਕ ਵੀ ਇਹ ਖਬਰਾਂ ਪਹੁੰਚਦੀਆਂ ਨੇ, ਫਿਰ ਜ਼ਿੰਮੇਵਾਰੀ ਕੌਣ ਲਏਗਾ ਇਹ ਘਟਨਾਵਾਂ ਦੀ? ਪਹਿਲੀ ਗੱਲ ਤਾਂ ਇਹ ਆ, ਜਿਹੜਾ ਮੁਆਵਜ਼ੇ ਦੀ ਗੱਲ, ਅੱਜ ਤੱਕ ਮੁਆਵਜ਼ਾ ਸ਼ਾਇਦ ਕਿਸੇ ਨੂੰ ਮਿਲਿਆ ਹੀ ਜੀ। ਪਹਿਲੀ ਗੱਲ, ਐਫ ਆਈ ਆਰ ਲੌਜ ਹੋਏਗੀ ਤਾਂ ਕੋਰਟ 'ਚ ਕੇਸ ਜਾਏਗਾ, ਐਫ ਆਈ ਆਰ ਲੌਜ ਨਹੀਂ ਹੁੰਦੀ। ਉਹ ਕਹਿੰਦੇ ਸਬੂਤ ਲਿਆਓ ਕਿ ਇਸ ਗਾਂ ਜਾਂ ਇਸ ਢੱਠੇ ਦੇ ਨਾਲ ਇਹ ਐਕਸੀਡੈਂਟ ਹੋਇਆ, ਉਹਦਾ ਕੀ ਸਬੂਤ ਲਿਆਉਣਗੇ? ਉਹਦਾ ਕਿਹੜਾ, ਉਹਦੇ ਕਿਹੜੇ ਨੰਬਰ ਪਲੇਟ ਲੱਗੀ ਹੋਈ ਆ ਜੇ ਤਾਂ ਸਬੂਤ ਲਿਆਉਣਾ? ਪਹਿਲੀ ਗੱਲ ਤੇ। ਦੂਸਰੀ ਗੱਲ, ਜਿਹੜਾ ਗਊ ਰੱਖਿਅਕ ਦਲ ਬਣਿਆ ਹੋਇਆ, ਉਹਨਾਂ ਨੇ ਸਮੱਸਿਆ ਕੀ ਪੈਦਾ ਕੀਤੀ ਹੋਈ ਆ ਕਿ ਠੀਕ ਆ, ਜਿਹੜੇ ਮੀਟ ਦੇ ਲਈ ਇਹਨੂੰ ਉੱਥੇ ਬੀਫ ਦੇ ਲਈ ਇਹਨੂੰ ਸਲੱਟਰ ਹਾਊਸ 'ਤੇ ਲਿਜਾ ਰਹੇ ਆ, ਉਹਨਾਂ ਨੂੰ ਤੁਸੀਂ ਲੱਖ ਰੋਕ ਲਓ। ਜਿਹੜੇ ਲੋਕ ਇਹਦਾ ਬਿਜ਼ਨਸ ਕਰ ਰਹੇ ਨੇ ਦੁਧਾਰੂ ਪਸ਼ੂਆਂ ਦਾ, ਉਹਨਾਂ ਦਾ ਵੀ ਇੱਕ ਸਟੇਟ ਤੋਂ ਦੂਜੀ ਸਟੇਟ 'ਚ ਜਾਣਾ ਬੰਦ ਕੀਤਾ ਪਿਆ, ਇੱਕ ਪਿੰਡ ਤੋਂ ਦੂਸਰੇ ਪਿੰਡ ਜਾਂ ਦੂਸਰੇ ਸ਼ਹਿਰ ਲਿਜਾਣਾ ਬੰਦੇ ਲਈ ਔਖਾ ਕੀਤਾ ਪਿਆ, ਉਹਨਾਂ ਨੂੰ ਲਿਜਾਣ ਦੀ ਆਗਿਆ ਨਹੀਂ। ਉਹਨਾਂ ਨੂੰ ਇਹ ਆ, ਜੇ ਅਸੀਂ ਲੈ ਕੇ ਤੁਰੇ ਪਤਾ ਨਹੀਂ ਕਿਹੜੀ ਜਗ੍ਹਾ 'ਤੇ ਘੇਰ ਕੇ ਸਾਡਾ ਕੁਟਾਪਾ ਕਰ ਦੇਣਗੇ, ਉਹਦੇ ਵਿੱਚ ਕਈ ਮੌਤਾਂ ਹੋ ਜਾਂਦੀਆਂ ਨੇ। ਪਹਿਲੂ ਖਾਨ ਦਾ ਇਸੇ ਗੱਲ ਕਰਕੇ ਹੀ ਹੋਇਆ, ਪਹਿਲੂ ਖਾਨ ਵੀ ਜਿਹੜਾ ਬਕਾਇਦਾ ਉਹ ਜਿਹੜੀ ਵੀ ਕਾਨੂੰਨੀ ਕਾਰਵਾਈ ਆ ਉਹ ਪੂਰੀ ਕਰਕੇ ਲੈ ਕੇ ਜਾ ਰਿਹਾ ਸੀਗਾ, ਉਹਨੂੰ ਰਸਤੇ ਦੇ ਵਿੱਚ ਫੜ ਲਿਆ, ਕੁੱਟਮਾਰ ਕੀਤੀ, ਉਹਦੇ ਮੁੰਡੇ ਦੀ ਵੀ ਕੁੱਟਮਾਰ ਕੀਤੀ। ਮਾਬ ਲਿੰਚਿੰਗ ਤਾਂ ਆਮ ਗੱਲ ਹੋ ਗਈ ਨਾ ਹੁਣ, ਡਰ ਤੱਕ ਜਿੰਦਰ ਬੰਦਾ ਮਾਰਨ ਆਮ ਗੱਲ ਹੋ ਗਈ, ਇਕੱਠੇ ਹੋ ਕੇ ਬੰਦਾ ਮਾਰ ਦੋ, ਕਿਹੜਾ ਕੋਈ ਸਬੂਤ ਹੈ? ਹਾਂ, ਮੈਂ ਉਹ ਚਾਹੇ ਉਹ ਕਿਸੇ ਵੀ ਕਿਤੇ ਹੋਵੇ, ਗਊ ਰੱਖਿਅਕ ਦਲ ਨਾ ਜ਼ਰੂਰ ਬਣਾਤਾ, ਲੇਕਿਨ ਤੁਸੀਂ ਉਹਨਾਂ ਦੀ ਰੱਖਿਆ ਕਿੱਥੇ ਕਰ ਰਹੇ ਹੋ? ਤੁਸੀਂ ਜਿਹੜਾ ਟਰੱਕ ਭਰ ਕੇ ਜਾਂ ਟੈਂਪੂ ਭਰ ਕੇ ਜਾ ਰਿਹਾ ਉਹਨੂੰ ਤਾਂ ਰੋਕ ਰਹੇ ਹੋ, ਜਿਹੜੇ ਸੜਕਾਂ 'ਤੇ ਫਿਰ ਰਹੇ ਆ ਉਹਦੀ ਰੱਖਿਆ ਕੌਣ ਕਰ ਰਿਹਾ? ਜਿਹੜੀਆਂ ਗਊ ਛਲਾਵਾਂ ਨੇ ਉਹ ਜਿਹੜੇ ਆ ਉਹ ਉਹਨਾਂ ਨੂੰ ਸਾਂਭਣ ਦੇ ਲਈ ਤਿਆਰ ਨਹੀਂ ਹੈ, ਉਹਦੇ ਬਾਅਦ ਸਰਕਾਰ ਉਹਨੂੰ ਸਾਂਭਣ ਦੇ ਲਈ ਤਿਆਰ ਨਹੀਂ ਹੈ। ਜਿਹੜਾ ਡੈਰੀ ਫਾਰਮ ਵਾਲਾ ਉਹ ਕੀ ਕਰੇ? ਉਹ ਉਹਨਾਂ ਦਾ ਜਿਹੜੇ ਦੁਧਾਰੂ ਪਸ਼ੂ ਨਹੀਂ ਹੈ ਉਹਨਾਂ ਦਾ ਉਹ ਖਰਚਾ ਕਿੱਦਾਂ ਉੱਟੇਗਾ? ਉਹਦੇ ਕੋਲ ਕਪੈਸਿਟੀ ਨਹੀਂ ਹੈ, ਅਤੇ ਫਿਰ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਸਰਕਾਰ ਆ, ਦੂਸਰੇ ਬੰਨੇ ਜਿਹੜੇ ਰੋਕ ਰਹੇ ਆ ਸਾਰਾ ਬਿਜ਼ਨਸ ਉਹ ਜ਼ਿੰਮੇਵਾਰ ਨੇ। ਤੁਸੀਂ ਠੀਕ ਆ, ਮੈਂ ਇਸ ਗੱਲ ਨਾਲ ਵੀ ਸਹਿਮਤ ਹੋ ਜਾਂਦਾ ਕਿ ਤੁਸੀਂ ਠੀਕ ਆ ਧਾਰਮਿਕ ਤੌਰ 'ਤੇ ਉਹਨਾਂ ਨੂੰ ਰੋਕ ਲਓ, ਤੁਸੀਂ ਰੋਕ ਸਕਦੇ ਹੋ ਕਿ ਸਲੱਟਰ ਹਾਊਸ ਨਹੀਂ ਜਾਣਾ ਚਾਹੀਦੇ, ਜਾਂ ਤਾਂ ਪੂਰੇ ਇੰਡੀਆ 'ਚ ਜਿੰਨਾ ਸਲੱਟਰ ਹਾਊਸ ਚੱਲਦਾ ਉਹ ਸਾਰਾ ਬੰਦ ਕਰ ਦਿੱਤਾ ਜਾਵੇ। ਉਹ ਬੰਦ ਨਹੀਂ ਕਰ ਰਹੇ, ਜਿੱਥੇ ਤੁਹਾਡੀਆਂ ਸਰਕਾਰਾਂ ਨੇ, ਜਿੱਥੇ ਵੱਡੇ ਬਿਜ਼ਨਸ ਨੇ, ਉੱਥੇ ਤੁਹਾਡੇ ਵੱਡੇ ਲੀਡਰ ਜਿਹੜੇ ਨੇ, ਚਾਹੇ ਉਹ ਧਾਰਮਿਕ ਲੀਡਰ ਆ ਚਾਹੇ ਪੋਲੀਟੀਕਲ ਲੀਡਰ ਆ, ਉਹ ਸਾਰਿਆਂ ਦਾ ਬਿਜ਼ਨਸ ਚੱਲ ਰਹੇ ਨੇ, ਉੱਥੇ ਕੋਈ ਰੋਕਣ ਲਈ ਤਿਆਰ ਨਹੀਂ। ਲੇਕਿਨ ਆਮ ਜਿਹੜਾ ਇਨਸਾਨ ਆ ਉਹਦੀ ਜ਼ਿੰਦਗੀ ਜਿਹੜੀ ਮੁਹਾਲ ਹੋਈ ਪਈ ਆ, ਚਾਹੇ ਉਹਦੇ ਬਿਜ਼ਨਸ ਵੱਲੋਂ ਵਾ ਅਤੇ ਚਾਹੇ ਉਹਦਾ ਜਿਹੜਾ ਵਾ ਅੱਗੇ ਆ ਕੇ ਕੀ ਕਹਿੰਦੇ ਹੁੰਦੇ ਆ ਸੇਲ ਵੱਲੋਂ ਵਾ, ਦੋਨਾਂ ਬੰਨਿਓ ਉਹ ਫਸਿਆ ਪਿਆ ਅਤੇ ਚਾਹੇ ਉਹ ਐਕਸੀਡੈਂਟ ਦੇ ਵਿੱਚ ਆ ਕੇ ਆ, ਉਹ ਸਾਰੇ ਬੰਨਿਓ ਜਿਹੜਾ ਆਮ ਇਨਸਾਨ ਆ ਉਹ ਇਹਦੇ 'ਚ ਫਸ ਚੁੱਕਿਆ, ਉਹ ਸੰਸਾਰ ਨੂੰ ਇੱਥੋਂ ਨਿਕਲਣ ਦਾ ਰਸਤਾ ਜਿਹੜਾ ਉਹ ਦਿਖਾਈ ਨਹੀਂ ਦੇ ਰਿਹਾ। ਜੀ ਦਰਸ਼ਨ ਜੀ, ਜਿਵੇਂ ਤੁਸੀਂ ਵੀ ਗੱਲ ਕਰ ਰਹੇ ਸੀ ਕਿ ਇੱਕ ਤਾਂ ਹਾਦਸੇ ਹੁੰਦੇ ਨੇ, ਕਿਸੇ ਦੀ ਓਵਰ ਸਪੀਡ ਹੋ ਗਈ, ਕਿਸੇ ਦੀ ਕੋਈ ਗਲਤੀ ਹੋ ਗਈ, ਕਿਸੇ ਨੇ ਨਸ਼ਾ ਕੀਤਾ ਸੀ, ਅਸੀਂ ਕਹਿੰਦੇ ਹਾਂ ਜੀ ਉਹਦਾ ਕਸੂਰ ਸੀ, ਉਹਨੇ ਧਿਆਨ ਨਹੀਂ ਦਿੱਤਾ, ਪਰ ਇੱਕ ਬੰਦਾ ਰੂਲ ਫੋਲੋ ਕਰ ਰਿਹਾ, ਸੜਕ 'ਤੇ ਆਰਾਮ ਨਾਲ ਜਾ ਰਿਹਾ, ਪਰ ਕਿਸੇ ਪਾਸੇ ਕੋਨੇ ਤੋਂ ਵਾਰਾ ਪਸ਼ੂ ਆ ਗਿਆ, ਉਹਦਾ ਐਕਸੀਡੈਂਟ ਹੋ ਗਿਆ, ਵੀ ਵਾਕਈ ਇਹਨਾਂ ਨੂੰ ਇਨਸਾਫ ਕਦੋਂ ਮਿਲੇਗਾ? ਆਮ ਲੋਕਾਂ ਨੂੰ ਇਹ ਜਿਹੜੀਆਂ ਪ੍ਰੋਬਲਮਸ ਨੇ ਇਹਨਾਂ ਦਾ ਹੱਲ ਕੀ ਹੈ? ਇਹ ਹੱਲ ਤਾਂ ਮਤਲਬ ਜਿਹੜਾ ਆਪਾਂ ਹੁਣ ਇਸੇ ਵਿਸ਼ੇ 'ਤੇ ਅਸੀਂ ਲੱਗੇ ਹੋਏ, ਪਰ ਹੱਲ ਕੋਈ ਸੋਝ ਨਹੀਂ ਰਿਹਾ।
ਉਹਨਾਂ ਦਾ ਆਪਣਾ ਧੰਦਾ ਇਹੀ ਹੈ। ਪਿਛਲੇ ਸਮੇਂ ਇੱਕ ਰਾਜਪੁਰਾ ਤੋਂ ਬੰਦੇ ਜਿਹੜੇ ਸੀਗੇ ਉਹ ਇਹੀ ਕੰਮ ਕਰਦੇ ਸੀਗੇ, ਅਤੇ ਜਿਹੜੇ ਕੋਈ ਲੈ ਕੇ ਜਾਂਦਾ ਸੀ ਗਊ ਆਪਣੇ ਗੱਡੀ ਦੇ ਵਿੱਚ ਲੈ ਕੇ ਜਾਂਦੇ ਸੀ ਉਹਦੇ ਨਾਲ ਕੁੱਟਮਾਰ ਕਰਦੇ ਸੀਗੇ। ਇਸ ਦੌਰਾਨ ਉਹਨਾਂ ਨੇ ਕਈ ਕਤਲ ਵੀ ਕਰ ਦਿੱਤੇ, ਉਹਨਾਂ ਦੀ ਗਊਸ਼ਾਲਾ ਵੀ ਚਲਾਈ ਜਾ ਰਹੀ ਹੈ। ਅਤੇ ਬਾਅਦ ਵਿੱਚ ਇਹ ਪਤਾ ਲੱਗਿਆ ਉਹ ਬੰਦਾ ਜਿਹੜਾ ਹੈਗਾ ਖੁਦ ਜਿਹੜਾ ਹੈਗਾ ਗਊਆਂ ਨੂੰ ਸਲਾਟਰ ਹਾਊਸ ਦੇ ਵਿੱਚ ਭੇਜਦਾ ਸੀਗਾ, ਅਤੇ ਉਹ ਫੜਿਆ ਵੀ ਗਿਆ ਅਤੇ ਇਸ ਸਮੇਂ ਸ਼ਾਇਦ ਉਹ ਜੇਲ੍ਹ ਦੇ ਵਿੱਚ ਹੈ। ਅਤੇ ਇਸੇ ਤਰੀਕੇ ਦੇ ਨਾਲ ਜਿਹੜਾ ਦੂਸਰਾ ਕਰੇ ਤਾਂ ਪਾਪ, ਜੇ ਆਪ ਕਰੇ ਤਾਂ ਬੰਦਾ ਤੇ ਫਿਰ ਕੌਣ। ਉਹੀ ਹੈ ਨਾ, ਮਤਲਬ ਇਸ ਤਰੀਕੇ ਦੇ ਨਾਲ ਜਿਹੜੇ ਖਾਸ ਤੌਰ 'ਤੇ ਗਊ ਰੱਖੇ ਗਏ ਨੇ ਉਹ ਵੀ ਜਿਹੜੇ ਹੈਗੇ ਆ, ਮਤਲਬ ਉਹਨਾਂ ਨੂੰ ਚਾਹੀਦਾ ਕਿ ਜਿਹੜੇ ਇਹ ਅਵਾਰਾ ਪਸ਼ੂ ਫਿਰ ਰਹੇ ਨੇ ਉਹਨਾਂ ਵਾਸਤੇ ਕੋਈ ਬੰਦੋਬਸਤ ਕਰਨ, ਅਤੇ ਇਹ ਜਿਹੜਾ ਹੈਗਾ ਸਰਕਾਰ ਨੂੰ ਵੀ ਇਹ ਜਿਹੜੇ ਜਿਹੜੇ ਗਊਸ਼ਾਲਾਵਾਂ ਚਲਾ ਰਹੇ ਨੇ ਉਹਨਾਂ ਉੱਤੇ ਵੀ ਸਖਤੀ ਕਰਨੀ ਚਾਹੀਦੀ ਹੈ ਕਿ ਸਿਰਫ ਦੁੱਧ ਵਾਲੀਆਂ ਗਾਵਾਂ ਨੂੰ ਕਿਉਂ ਰੱਖਦੇ, ਜਦ ਗਊਸ਼ਾਲਾ ਦਾ ਮਤਲਬ ਤਾਂ ਗਊਸ਼ਾਲਾ ਹੀ ਹੈ, ਸੇਵਾ ਉਹ ਤਾਂ ਸੇਵਾ ਦਾ ਮਤਲਬ ਹੈ, ਉਹ ਲੋਕੀ ਦਾਨ ਕਰ ਰਹੇ ਨੇ, ਲੋਕੀ ਜਿਹੜਾ ਚਾਰਾ ਪਹੁੰਚਾਉਂਦੇ ਨੇ। ਇਸ ਸੰਬੰਧ ਵਿੱਚ ਪਿਛਲੇ ਸਮੇਂ ਦੌਰਾਨ ਜਿਹੜਾ ਹੈਗਾ ਤ੍ਰਿਪਤ ਇੰਦਰ ਉਹਨਾਂ ਬਾਜਵਾ ਉਹਨਾਂ ਨੇ ਵੀ ਜਿਹੜੀ ਇਹ ਗੱਲ ਕਹੀ ਸੀ ਕਿ ਵੀ ਕੋਈ ਇੱਕ ਡੈਫੀਨੇਸ਼ਨ ਬਣਨੀ ਚਾਹੀਦੀ ਹੈ ਕਿ ਕਿਹੜੀ ਗਊ ਨੂੰ ਤੁਸੀਂ ਉਹ ਆਪਣੀ ਮਾਤਾ ਮੰਨਦੇ ਹੋ, ਕਿਹੜੀ ਨਹੀਂ ਮੰਨਦੇ ਹੈਗੇ। ਜੇ ਜਿਹੜੀ ਨੂੰ ਮੰਨਦੇ ਹੋ ਫਿਰ ਉਹਦਾ ਦੱਸੋ, ਸਪਸ਼ਟੀਕਰਨ ਦਿਓ ਸਹੀ ਤਰੀਕੇ ਦੇ ਨਾਲ, ਫਿਰ ਉਹ ਗਊਆਂ ਨੂੰ ਅਸੀਂ ਰੱਖਿਆ ਜਾਵੇ। ਜੇ ਦੂਜੀ ਗਊਆਂ ਨੂੰ ਅਸੀਂ ਕਿਸੇ ਹੋਰ ਕੰਮ ਵਾਸਤੇ ਵਰਤਿਆ ਜਾ ਸਕਦਾ, ਅਤੇ ਇਸ ਸੰਬੰਧ ਵਿੱਚ ਕੁਛ ਹਿੰਦੂ ਜਥੇਬੰਦੀਆਂ ਜਿਹੜੇ ਹੈਗੇ ਉਹਨਾਂ ਨੇ ਕਿਹਾ ਹੈ ਕਿ ਠੀਕ ਹੈ, ਇਹ ਜਿਹੜੀ ਵਿਲਾਇਤੀ ਗਊਆਂ ਦੇ ਨਾਲ ਮਤਲਬ ਜੋ ਚਾਹੋ ਕਰ ਸਕਦੇ ਹੋ। ਪਰ ਹਾਲੇ ਤੱਕ ਗਿਣਤੀ ਤਾਂ ਉਨੀ ਹੈ ਸੜਕ ਤੇ, ਹੁਣ ਇੱਥੇ ਅਸੀਂ ਜੇ ਗਲੀ ਵਿੱਚ ਹੀ ਗੱਲ ਕਰ ਲਈਏ, ਪਟਿਆਲੇ ਸ਼ਹਿਰ ਦੀ ਵੀ ਇੱਕ ਗਲੀ ਤੋਂ ਦੂਸਰੀ ਗਲੀ ਜਾਣਾ ਹੋਵੇ ਤਾਂ 5-7 ਜਿਹੜੇ ਅਵਾਰਾ ਪਸ਼ੂ ਮਿਲ ਜਾਣਗੇ। ਅਵਾਰਾ ਪਸ਼ੂ ਸਿਰਫ ਮਿਲਦੇ ਹੀ ਨਹੀਂ ਹੈਗੇ, ਤੁਹਾਨੂੰ ਪਤਾ ਨਹੀਂ ਹੈਗਾ ਉਹਨੇ ਕਦੋਂ ਤੁਹਾਨੂੰ ਟੁੱਟ ਮਾਰ ਦੇਣੀ ਹੈ। ਤੇ ਲੜ ਰਹੇ ਹੁੰਦੇ ਨੇ, ਪਾਸ ਲੱਗੋ ਜੇ ਸਾਈਡ ਪਾਸ ਤੋਂ ਲੰਘਣਾ ਹੋਵੇ ਆਪਾਂ ਤਾਂ ਫਿਰ ਵੀ ਡਰ ਲੱਗਦਾ। ਕਈ ਵੀਡੀਓ ਇਹੋ ਜਿਹੇ ਸਾਹਮਣੇ ਆਈਆਂ ਨੇ, ਉਹ ਇੱਕ ਪੁਲਿਸ ਵਾਲਾ ਜਾ ਰਿਹਾ ਸੀਗਾ ਉਹਨੂੰ ਚੱਕ ਕੇ ਥੱਲੇ ਮਾਰਿਆ, ਦੂਜੇ ਦਿਨ ਵਿਚਾਰੇ ਦੀ ਮੌਤ ਹੋ ਗਈ ਉਸ ਦੀ ਟਿੰਗਿਆ। ਅਤੇ ਇਸੇ ਤਰੀਕੇ ਦੇ ਨਾਲ ਲੁਧਿਆਣੇ ਦੀ ਇੱਕ ਖਬਰ ਆਈ ਸੀਗੀ, ਉਹ ਗਊ ਨੂੰ ਬਚਾਉਣ ਲੱਗੇ ਦੋਨੇ ਮੀਆਂ ਵੀ ਕਾਰ ਜਿਹੜੀ ਹੈਗੀ ਵੱਜ ਗਈ ਕਿਸੇ ਜਾ ਕੇ ਅਤੇ ਉਹ ਦੋਨੇ ਮਰ ਗਏ। ਅਤੇ ਇਸ ਗੱਲ ਕਰਕੇ ਨਾ ਇਹ ਬਹੁਤ ਸਾਰੀ ਗੰਭੀਰ ਜਿਹੜੀ ਹੈ ਸਮੱਸਿਆ ਹੈ। ਇਹਦੇ ਸੰਬੰਧ ਦੇ ਵਿੱਚ ਜਿਹੜੀ ਹੈਗੀ ਸਰਕਾਰ ਵੱਲੋਂ ਦਾਅਵਾ ਤਾਂ ਕੀਤਾ ਜਾਂਦਾ ਵੀ ਅਸੀਂ ਇਸ ਨੂੰ ਹੱਲ ਕਰਾਂਗੇ, ਪਰ ਹੱਲ ਕੁਛ ਵੀ ਨਹੀਂ ਹੁੰਦਾ ਹੈਗਾ। ਜਦੋਂ ਇਹਨਾਂ ਦੇ ਕਾਨੂੰਨੀ ਕਾਰਵਾਈ ਹੁੰਦੀ ਹੈ ਇਹਨਾਂ ਦੇ ਖਿਲਾਫ਼, ਉਦੋਂ ਹੀ ਸਰਕਾਰ ਜਾਗਦੀ ਹੈ, ਅਦਰਵਾਈਜ਼ ਇਹ ਨਹੀਂ ਕੁਛ ਵੀ ਕਰਦੀ ਹੈਗੀ ਸਰਕਾਰ ਜੀ। ਐਡਵੋਕੇਟ ਸੁਰਿੰਦਰ ਸਿੰਘ ਜੀ, ਜੇ ਹੁਣ ਤੁਹਾਡੇ ਵੱਲ ਆਈਏ ਤਾਂ ਜਿਹੜੇ ਸੜਕ ਹਾਦਸਿਆਂ ਦੀਆਂ ਖਬਰਾਂ ਆਉਂਦੀਆਂ ਨੇ ਉਹਦੇ ਵਿੱਚ ਜ਼ਿਆਦਾਤਰ ਖਬਰਾਂ ਜਿਹੜੀਆਂ ਨੇ ਹੁਣ ਅਵਾਰਾ ਪਸ਼ੂਆਂ ਨਾਲ ਸੰਬੰਧਿਤ ਆਉਣ ਲੱਗੀਆਂ, ਉਹੀ ਕਾਰਨ ਬਣਦੇ ਆ? ਨਹੀਂ ਬਿਲਕੁਲ, ਮੈਂ ਇਹਦੇ ਨਾਲ ਸਹਿਮਤ। ਦੇਖੋ, ਰੋਡ ਐਕਸੀਡੈਂਟ ਪਹਿਲਾਂ ਵੀ ਹੁੰਦੇ ਸੀ, ਉਹ ਉਹਦੇ 'ਚ ਦੋ ਤਿੰਨ ਕਾਰਨ ਸੀ। ਇੱਕ ਸੀ ਕੋਈ ਅਣਜਾਣ ਪੁਣੇ 'ਚ ਗੱਡੀ ਚੱਕ ਕੇ ਤੁਰ ਪਿਆ, ਉਹਦੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ, ਕੁਛ ਨਹੀਂ, ਉਹਨੂੰ ਨੌਲੇਜ ਨਹੀਂ, ਉਹਦੇ ਤੋਂ ਐਕਸੀਡੈਂਟ ਹੋ ਗਿਆ, ਮੈਂ ਉਹਦੇ ਨਾਲ ਸਹਿਮਤ ਹਾਂ। ਗੱਡੀ 'ਚ ਕੋਈ ਫਾਲਟ ਆ ਗਿਆ, ਐਕਸੀਡੈਂਟ ਹੋ ਗਿਆ ਸੀ, ਉਹਦੇ ਨਾਲ ਸਹਿਮਤ ਹਾਂ। ਕਿਸੇ ਨੇ ਨਸ਼ਾ ਕਰਕੇ ਗੱਡੀ ਚਲਾ ਲਈ, ਉਹਦੇ ਨਾਲ ਵੀ ਸਹਿਮਤ ਹਾਂ ਕਿ ਉਹ ਨਲਾਇਕੀ ਦੇ ਵਿੱਚ ਅਸੀਂ ਕਰੀਏ, ਉਹ ਹੋ ਗਿਆ। ਲੇਕਿਨ ਇਹ ਨਲਾਇਕੀ ਨਹੀਂ ਹੈ, ਇਹ ਨਲਾਇਕੀ ਨਾ ਤਾਂ ਉਸ ਜਾਨਵਰ ਦੀ ਆ ਅਤੇ ਨਾ ਹੀ ਗੱਡੀ ਚਲਾਉਣ ਵਾਲੇ ਦੀ ਆ। ਇੱਥੇ ਸਿਸਟਮ ਦੀ ਨਾਕਾਮੀ ਆ। ਉਹ ਸਿਸਟਮ ਜਿਹੜਾ ਜਿਹੜਿਆਂ ਨੇ ਬਣਾਉਣਾ ਸੀ ਉਹ ਸਿਸਟਮ ਨੂੰ ਉਹਨਾਂ ਨੇ ਖੁਦ ਵਿਗਾੜਿਆ। ਹੁਣ ਕੀ ਆ ਕਿ ਸਿਆਸੀ ਤੌਰ 'ਤੇ ਜਿਹੜੇ ਵੀ ਸਰਕਾਰ ਆਈ ਉਹਨੇ ਸੋਚਣਾ ਕਿ ਉਹਦਾ ਵੋਟ ਬੈਂਕ ਕਿੱਥੇ ਸੁਰੱਖਿਅਤ ਆ। ਉਹ ਵੋਟ ਬੈਂਕ ਨੂੰ ਮੁੱਖ ਰੱਖ ਕੇ ਜਿਹੜੀ ਗੱਲ ਕਰੇਗੀ, ਉਹਨਾਂ ਨੂੰ ਕਦੀ ਨਹੀਂ ਹੁੰਦਾ ਕਿ ਅਸੀਂ ਕਿਸੇ ਧਾਰਮਿਕ ਇਸ਼ੂ ਨੂੰ ਛੋਹੀਏ, ਛੋਹ ਕੇ ਸਾਡੀ ਵੋਟ ਜਿਹੜੀ ਖਰਾਬ ਹੋਵੇ। ਇਸ ਕਰਕੇ ਉਹਨੂੰ ਟੱਚ ਨਹੀਂ ਕਰਦੇ। ਇਸੇ ਕਰਕੇ ਆ ਕਿ ਸਰਕਾਰਾਂ ਗੱਲਾਂ ਤਾਂ ਕਰਦੀਆਂ ਨੇ, ਹਰ ਸਰਕਾਰ ਆਪਦਾ 5 ਸਾਲ ਦਾ ਕਾਰਜਕਾਲ ਪੂਰਾ ਕਰਦੀ ਆ। ਇਸ ਸਰਕਾਰ ਨੂੰ ਵੀ 5 ਸਾਲ 'ਚੋਂ 3 ਸਾਲ ਤਕਰੀਬਨ ਪੂਰੇ ਹੋਣ ਨੂੰ ਆ ਗਏ, ਲੇਕਿਨ ਆਉਟਪੁੱਟ 0 ਹੈ। ਕਿਸੇ ਨੇ ਵੀ ਅੱਜ ਤੱਕ ਜਿਹੜੀਆਂ ਸ਼ਾਮਲੜ ਜ਼ਮੀਨਾਂ ਖਾਲੀ ਪਈਆਂ ਨੇ ਉੱਥੇ ਕਿਤੇ ਵੀ ਗਊਸ਼ਾਲਾ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਕਾਗਜ਼ਾਂ ਵਿੱਚ ਬਣ ਜਾਂਦੀਆਂ ਜਾਂ ਐਲਾਨ ਹੋ ਜਾਂਦੇ ਨੇ, ਪ੍ਰੈਕਟੀਕਲੀ ਨਹੀਂ ਨਾ ਕੁਛ ਬਣਦਾ। ਪ੍ਰੈਕਟੀਕਲੀ ਨਹੀਂ। ਹੁਣ ਦੇਖੋ ਕੀ ਆ, ਮਰੱਬੇਬੰਦੀ ਹੋਈ, ਮਰੱਬੇਬੰਦੀ 'ਚ ਬਹੁਤ ਪਿੰਡ ਐਸੇ ਨੇ ਜਿੱਥੇ ਗਊਸ਼ਾਲਾ ਬਣੀਆਂ ਹੋਈਆਂ ਨੇ, ਗਊਸ਼ਾਲਾ ਨੂੰ ਬਕਾਇਦਾ ਜ਼ਮੀਨ ਮਰੱਬੇਬੰਦੀ 'ਚ ਅਲਾਟ ਹੋਈ ਹੋਈ ਆ। ਉਹ ਗਊਸ਼ਾਲਾ ਦੇ ਨਾਂ 'ਤੇ ਜ਼ਮੀਨ ਆ, ਉਹ ਜ਼ਮੀਨਾਂ ਠੇਕੇ 'ਤੇ ਦਿੱਤੀਆਂ ਜਾਂਦੀਆਂ ਨੇ। ਉਹ ਠੇਕੇ 'ਤੇ ਦੇਣ ਨਾਲ ਤਾਂ ਬਿਹਤਰ ਆ ਕਿ ਉਹਦੇ ਉੱਤੇ ਜਿਹੜਾ ਉਹ ਚਾਰਾ ਬੀਜਿਆ ਜਾਵੇ, ਉਹ ਚਾਰਾ ਹੀ ਉਹਨਾਂ ਜਿਹੜੇ ਜਾਨਵਰਾਂ ਨੂੰ ਆ ਉਹਨਾਂ ਨੂੰ ਅੱਗੇ ਜਿਹੜਾ ਉਹ ਪਾਇਆ ਜਾਵੇ, ਅਤੇ ਉਹ ਸ਼ਾਇਦ ਉਹ ਬਿਹਤਰ ਹੋਵੇ। ਉਹ ਹੋਰ ਵੀ ਗਾਈਆਂ ਜਿਹੜੀਆਂ ਉੱਥੇ ਅਵਾਰਾ ਫਿਰਦੀਆਂ ਉਹ ਰੱਖੀਆਂ ਜਾ ਸਕਦੀਆਂ, ਪਰ ਵੱਧ ਕਿਸਤੀ ਉਹਨਾਂ ਨੇ ਬਿਜਨਸ ਬਣਾਏ ਨੇ, ਬਿਜਨਸ ਚੱਲ ਰਹੇ ਨੇ। ਉਹ ਕਹਿੰਦੇ ਸਾਡੇ ਪੁਰਖਿਆਂ ਨੇ ਬਣਾਈ ਸੀ, ਉਹ ਸਾਨੂੰ ਕਹਿ ਕੇ ਸੀ ਇਹਦੀ ਸੇਵਾ ਕਰਨੀ। ਸੇਵਾ ਕਰ ਰਹੇ, ਸੇਵਾ ਕਰ ਰਹੇ ਹੋ, ਸਿਰਫ ਦੁਧਾਰੂ ਪਸ਼ੂ ਰੱਖ ਕੇ, ਬਾਕੀ ਨਹੀਂ ਰੱਖ ਰਹੇ, ਕਿਉਂਕਿ ਬਾਕੀਆਂ ਦੀ ਪਤਾ ਕਿ ਉਹ ਮਹਿੰਗੇ ਪੈਂਦੇ ਨੇ, ਉਹਦੇ ਤੋਂ ਆਮਦਨ ਕੋਈ ਨਹੀਂ ਹੈ। ਸੇਵਾ ਤਾਂ ਫਿਰ ਘਰਾਂ ਵਿੱਚ ਵੀ ਹੋ ਰਹੀ ਹੈ। ਹਾਂ, ਫਿਰ ਉਹੀ ਗੱਲ ਹੈ ਨਾ, ਉਹਨਾਂ ਨੂੰ ਸਾਂਭ ਲੈਣਾ ਜਿਹਨਾਂ ਨੂੰ ਲੋਕਾਂ ਨੇ ਨਕਾਰਿਆ ਹੋਇਆ। ਘਰਾਂ ਦੇ ਵਿੱਚ ਵੀ ਹੁਣ ਜਿਹੜਾ ਬੰਦਾ ਆਪਣੇ ਲਈ ਪਾਲ ਰਿਹਾ, ਉਹ ਡੈਰੀ ਵਾਲਾ, ਭਾਵੇਂ ਉਹਦੇ ਕੋਲ 2 ਨੇ ਜਾਨਵਰ ਚਾਹੇ 4 ਨੇ, ਉਹਦੀ ਮਜਬੂਰੀ ਆ। ਜਿਹੜਾ ਦੁੱਧ ਨਹੀਂ ਦਿੰਦਾ, ਜੇ ਉਹ ਵਿਕਦਾ ਨਹੀਂ ਹੈ, ਉਹਦਾ ਖਰਚਾ ਨਹੀਂ ਚੱਕ ਸਕਦਾ, ਉਹਦੀ ਮਜਬੂਰੀ ਆ। ਲੇਕਿਨ ਗਊਸ਼ਾਲਾ ਜਿਹੜੀ ਆ
ਪਬਲਿਕ ਦੇ ਪੈਸਿਆਂ 'ਤੇ ਚੱਲਦੀ ਆ, ਦਾਨ ਦੇ ਨਾਲ ਚੱਲਦੀ ਆ, ਅਤੇ ਦਾਨ ਦੇ ਵਿੱਚ ਕਦੀ ਘਾਟਾ ਨਹੀਂ ਪੈਂਦਾ। ਅਤੇ ਉਹ ਜਿਹੜਾ ਦਾਨ ਨਾਲ ਚੱਲਣ ਵਾਲਾ ਕੋਈ ਵੀ ਬਿਜ਼ਨਸ ਆ ਉਹ ਕਦੀ ਵੀ ਜਿਹੜਾ ਉਹ ਫੇਲ ਨਹੀਂ ਹੁੰਦਾ। ਤਾਂ ਫਿਰ ਉੱਥੇ ਕਿਉਂ ਰੋਕਿਆ ਜਾਂਦਾ? ਉੱਥੇ ਘੱਟੋ ਘੱਟ ਜਿੰਨੇ ਵੱਧ ਤੋਂ ਵੱਧ ਜਾਨਵਰ ਰੱਖੇ ਜਾਣ ਬਿਹਤਰ ਆ, ਪਰ ਵੱਧ ਕਿਸਮਤੀ ਉੱਥੇ ਜਿਹੜਾ ਵੀ ਦੁਧਾਰੂ ਪਸ਼ੂ ਉਹਨੂੰ ਰੱਖਿਆ ਜਾਣਾ, ਦੂਜੇ ਨੂੰ ਨਹੀਂ ਰੱਖਿਆ ਜਾਣਾ। ਹੁਣ ਅਸੀਂ ਘਰ 'ਚ ਪਾਲੇ, ਘਰ ਦੇ ਵਿੱਚ ਵੀ ਦੁਧਾਰੂ ਪਸ਼ੂ, ਬਾਕੀ ਅਸੀਂ ਛੱਡਤੇ, ਅਤੇ ਜਿਹੜੇ ਗਊਸ਼ਲਾਵਾਂ ਨੇ ਉਹਨਾਂ ਨੇ ਵੀ ਜਿਹੜੇ ਬਾਕੀ ਆ ਜਿਹੜੇ ਦੁਧਾਰੂ ਪਸ਼ੂ ਨੇ ਉਹ ਸਾਰੇ ਛੱਡ ਦਿੱਤੇ, ਅਤੇ ਉਹ ਜਾਣਗੇ ਕਿੱਥੇ? ਐਡਵੋਕੇਟ ਸਾਹਿਬ, ਮੈਨੂੰ ਤਾਂ ਇਹ ਸਰਕਾਰ ਨੂੰ ਵੀ ਇਸ ਸੰਬੰਧ ਵਿੱਚ ਸਖਤੀ ਕਰਨੀ ਚਾਹੀਦੀ ਹੈ, ਗਊਸ਼ਾਲਾ ਦੇ ਉੱਤੇ ਵੀ ਨੁਕਸਾਨ ਇਹ ਪਸ਼ੂ ਕਰ ਰਹੇ ਨੇ, ਤੇ ਇਹਨਾਂ ਦੇ ਵਿੱਚ ਇਹਨਾਂ ਦਾ ਵੀ ਬੰਦੋਬਸਤ ਹੋਣਾ ਚਾਹੀਦਾ। ਉਹਨਾਂ ਦੇ ਆਪਣੇ ਜਿਹੜਾ ਪੈਸਾ ਹੁੰਦਾ ਉਹ ਜ਼ਿਆਦਾ ਉਹ ਆਪਣਾ ਢਿੱਡ ਭਰਦੇ ਆ ਜਾਂ ਮਾੜਾ ਮੋਟਾ ਉਹ ਕਰਦੇ ਆ, ਤੇ ਇਸ ਲਈ ਇਹ ਜਿਹੜਾ ਅਵਾਰਾ ਪਸ਼ੂ ਹੁੰਦਾ ਹੈ, ਹਾਂ, ਇਹਨਾਂ ਵਾਸਤੇ ਸਖਤੀ ਕਰਨੀ ਚਾਹੀਦੀ ਹੈ। ਅਤੇ ਇਹਨਾਂ ਹੀ ਜਿਹੜੀਆਂ ਗਊਸ਼ਾਲਾਵਾਂ ਨੇ ਉਹਨਾਂ ਦੇ ਵਿੱਚ ਇਹ ਅਵਾਰਾ ਪਸ਼ੂ ਜਿਹੜੇ ਹੈਗੇ ਉਹਨਾਂ ਦਾ ਵੀ ਬੰਦੋਬਸਤ ਹੋਣਾ ਚਾਹੀਦਾ। ਅਤੇ ਜਿਹੜੇ ਪੈਸਾ ਸਰਕਾਰ ਇਕੱਠਾ ਕਰ ਰਹੀ ਹੈ ਸੈਸ ਦੇ ਨਾਲ, ਉਹਦੇ ਨਾਲ ਵੀ ਕੁਛ ਨਾ ਕੁਛ ਇਹ ਕਰਨਾ ਚਾਹੀਦਾ, ਤਾਂ ਹੀ ਇਹ ਸਮੱਸਿਆ ਦਾ ਹੱਲ ਹੋਊਗਾ। ਜੇ ਇਸੇ ਤਰੀਕੇ ਦੇ ਨਾਲ ਇਹ ਜਿਹੜੀ ਕੀਮਤੀ ਜਾਨਾਂ ਅਜਾਈ ਜਾਂਦੀ ਰਹੀ ਹੈ ਤਾਂ ਇਹ ਬਹੁਤ ਹੀ ਮਾੜੀ ਗੱਲ ਹੈ। ਇਹ ਸਰਕਾਰ ਦੇ ਮੱਥੇ ਦੇ ਉੱਤੇ ਇੱਕ ਬਹੁਤ ਵੱਡਾ ਕਲੰਕ ਹੈ। ਅਸੀਂ ਗਊ ਸੇਵਾ ਕਰਦੇ ਕਰਦੇ ਲੋਕਾਂ ਦੀ ਅਸੀਂ ਜਾਨਾਂ ਗਵਾ ਰਹੇ ਹਾਂ, ਇਹਦਾ ਮਤਲਬ ਤਾਂ ਇਹ ਹੋ ਗਿਆ। ਜਿਹੜੇ ਪਸ਼ੂਆਂ ਦੇ ਤਾਂ ਬੁਨਿਆਦੀ ਅਧਿਕਾਰ ਹੈਗੇ, ਬੰਦੇ ਦਾ ਬੁਨਿਆਦੀ ਅਧਿਕਾਰ ਨਹੀਂ ਹੈਗਾ ਰਹਿ ਗਿਆ ਹੈਗਾ। ਅਤੇ ਇਸ ਗੱਲ ਕਰਕੇ ਜਿਹੜਾ ਹੈਗਾ ਕੇਂਦਰ ਨੂੰ ਵੀ ਇਸ ਸੰਬੰਧ ਵਿੱਚ ਕੋਈ ਨਾ ਕੋਈ ਕੋਈ ਨੀਤੀ ਬਣਾਉਣੀ ਚਾਹੀਦੀ ਹੈ, ਪੰਜਾਬ ਸਰਕਾਰ ਨੂੰ ਵੀ ਨੀਤੀ ਬਣਾਉਣੀ ਚਾਹੀਦੀ ਜੀ। ਅਸਤਾਸ ਕਰਦੇ ਹਾਂ ਜੀ ਕਿ ਪੰਜਾਬ ਸਰਕਾਰ, ਸੈਂਟਰ ਸਰਕਾਰ ਮਿਲ ਕੇ ਕੋਈ ਐਸੀ ਵਿਵਸਥਾ ਕਰਨ ਕਿ ਸਾਰੇ ਦੇਸ਼ ਦੇ ਵਿੱਚ ਜਿਹੜੇ ਅਵਾਰਾ ਪਸ਼ੂ ਸ਼ਰੇਆਮ ਖੁੱਲ੍ਹੇ ਆਮ ਜਿਹੜੇ ਸੜਕਾਂ 'ਤੇ ਦਿਖਾਈ ਦਿੰਦੇ ਨੇ, ਜਿਹੜੇ ਆਏ ਦਿਨ ਹਾਦਸਿਆਂ ਦਾ ਕਾਰਨ ਬਣਦੇ ਨੇ, ਇਹ ਜਿਹੜਾ ਸਾਰੀ ਪ੍ਰਕਿਰਿਆ ਜਿਹੜੀ ਇਹ 'ਤੇ ਰੋਕ ਲੱਗ ਸਕੇ। ਅਤੇ ਇਹ ਵੀ ਆਸ ਕਰਦੇ ਹਾਂ ਕਿ ਲੋਕ ਵੀ ਜਿਹੜੇ ਅੱਗੇ ਆਉਣਗੇ ਅਤੇ ਉਹ ਵੀ ਜਾਗਣਗੇ। ਜੇ ਮੰਨ ਲਓ ਕਿਸੇ ਦੀ ਕੋਈ ਅਵਾਰਾ ਪਸ਼ੂ ਦੇ ਨਾਲ ਕੋਈ ਨੁਕਸਾਨ ਹੁੰਦਾ, ਕੋਈ ਦੁਰਘਟਨਾ ਵਾਪਰਦੀ ਹੈ, ਤਾਂ ਉਹਦੀ ਸ਼ਿਕਾਇਤ ਜ਼ਰੂਰ ਦਰਜ ਕਰਾਓ। ਹੋ ਸਕੇ ਤਾਂ ਕਿਸੇ ਨਾ ਕਿਸੇ ਤਰੀਕੇ ਵਕੀਲ ਅਰੇਂਜ ਕਰਕੇ ਮੁਕੱਦਮਾ ਹੋਵੇ ਤਾਂ ਕਿ ਸਰਕਾਰਾਂ ਨੂੰ ਪਤਾ ਲੱਗੇ ਮੁਆਵਜ਼ੇ ਦੀ ਮੰਗ ਕੀਤੀ ਜਾਵੇ। ਤਾਂ ਸਾਨੂੰ ਆਪਣੇ ਹੱਕਾਂ ਨੂੰ ਲੈਣ ਦੇ ਲਈ ਜਿਹੜਾ ਹੈ ਆਪ ਹੀ ਅੱਗੇ ਆਉਣਾ ਪੈਣਾ ਵਾ, ਚਾਹੇ ਉਹ ਸਾਡੇ ਜਿਉਣ ਦਾ ਹੱਕ ਹੀ ਕਿਉਂ ਨਾ ਹੋਵੇ। ਸੋ ਦਰਸ਼ਨ ਜੀ ਅਤੇ ਸਰਦਾਰ ਸੁਰਿੰਦਰ ਸਿੰਘ ਜੀ, ਅੱਜ ਦਾ ਬਹੁਤ ਧੰਨਵਾਦ ਸਟੂਡੀਓ ਵਿੱਚ ਆਉਣ ਦੇ ਲਈ। ਦਰਸ਼ਕਾਂ ਵੀ ਧੰਨਵਾਦ ਪ੍ਰੋਗਰਾਮ ਚਰਚਾ ਦੇਖਣ ਦੇ ਲਈ। ਹੁਣ ਸਾਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ ਜੀ।